ਅੱਜਕੱਲ ਪੰਜਾਬ ਹੜ੍ਹ ਦੀ ਮਾਰ ਚੱਲ ਰਿਹਾ ਹੈ ਅਤੇ ਪਾਣੀ ਕਾਰਨ ਲੋਕ ਤਰਾਹੀ ਕਰ ਰਹੇ ਹਨ। ਕਈ ਜ਼ਿਲ੍ਹਿਆਂ 'ਚ ਪ੍ਰਸ਼ਾਸਨ ਵੱਲੋਂ ਸਹੂਲਤਾਂ ਨਾ ਪ੍ਰਦਾਨ ਕਰਨਾ ਵੀ ਲੋਕਾਂ ਲਈ ਮੁਸੀਬਤ ਬਣਿਆ ਹੋਇਆ ਹੈ। ਪਰ ਜ਼ਿਲ੍ਹਾ ਜਲੰਧਰ 'ਚ ਹੜ੍ਹ ਦੀ ਮਾਰ ਚੱਲ ਰਹੇ ਲੋਕਾਂ ਲਈ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਮਸੀਹਾ ਬਣਿਆ ਹੋਇਆ ਹੈ। ਜੀ ਹਾਂ, ਜਲੰਧਰ ਦੇ ਡੀਸੀ ਵੀਕੇ ਸ਼ਰਮਾ ਅਤੇ ਐਸਐਸਪੀ ਦਿਹਾਤੀ ਨਵਜੋਤ ਸਿੰਘ ਮਾਹਲ ਖੁਦ ਪ੍ਰਭਾਵਿਤ ਇਲਾਕਿਆਂ 'ਚ ਡੇਰੇ ਜਮਾਈ ਬੈਠੇ ਹਨ, ਜਿਸ ਦੀ ਸ਼ਲਾਘਾ ਹਰ ਪਾਸੇ ਹੋ ਰਹੀ ਹੈ। ਇਨਾ ਹੀ ਨਹੀਂ, ਡੀਸੀ ਐਸਐਸਪੀ ਅਤੇ ਵਿਧਾਇਕ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਪੈਦਲ ਅਤੇ ਮੋਟਰਸਾਈਕਲਾਂ ਤੇ ਲੋਕਾਂ ਤੱਕ ਪਹੁੰਚ ਕਰ ਰਹੇ ਹਨ ਤਾਂ ਕਿ ਸਰਕਾਰੀ ਸਹੂਲਤ ਤੋਂ ਕੋਈ ਵੀ ਵਾਂਝਾ ਨਾ ਰਹਿ ਸਕੇ। ਇਸ ਵਕਤ ਅਸੀਂ ਮੰਡਿਆਲਾ ਪਿੰਡ ਦੇ ਵਿੱਚ ਖੜੇ ਹਾਂ। ਮੈਂ ਡੀਸੀ ਸਾਹਿਬ, ਐਸਡੀਐਮ, ਸਾਡੇ ਡੀਐਸਪੀਜ਼, ਲੋਕਲ ਐਸਐਚਓ ਸਾਰੇ ਹੀ ਨਾਲ ਨੇ। ਇੱਥੇ ਸਾਨੂੰ ਪਤਾ ਲੱਗਿਆ ਸੀਗਾ ਕਿ ਕੁਝ ਘਰਾਂ ਦੇ ਵਿੱਚ ਕੁਝ ਬੱਚੇ ਇੰਟਰੈਪ ਨੇ, ਨਾਲ ਉਹਨਾਂ ਦੀਆਂ ਮਾਵਾਂ ਤੇ ਕੁਝ ਬਜ਼ੁਰਗ ਨੇ, ਜੋ ਮੈਂ ਤੇ ਡੀਸੀ ਸਾਹਿਬ ਅਸੀਂ ਜਾ ਕੇ ਐਸਡੀਆਰਐਫ ਦੀ ਟੀਮ ਨੂੰ ਨਾਲ ਲੈ ਕੇ ਉਹਨਾਂ ਚੋਂ ਤਕਰੀਬਨ 6 ਬੰਦਿਆਂ ਨੂੰ ਕੱਢ ਕੇ ਲੈ ਕੇ ਆਏ, ਜਿਨ੍ਹਾਂ ਚੋਂ ਇੱਕ ਬੱਚਾ ਸੀ ਤੇ 2 ਲੇਡੀਜ਼ ਵੀ ਸੀਗੇ। ਇੱਥੇ ਹੁਣ ਸਾਰੀਆਂ ਗੱਲਾਂ ਅਸੀਂ ਬਾਰ-ਬਾਰ ਕਰ ਚੁੱਕੇ ਹਾਂ, ਬਟ ਮੈਂ ਇੱਕ ਅਪੀਲ ਜ਼ਰੂਰ ਇਸ ਇਲਾਕੇ ਦੇ ਲੋਕਾਂ ਨੂੰ ਕਰਨੀ ਹੈ ਕਿ ਆਪਣੇ ਸਮਾਨ ਲਈ ਜਾਂ ਘਰ ਲਈ, ਅਸੀਂ ਵੀ ਸਮਝਦੇ ਬੜਾ ਮੁਸ਼ਕਿਲ ਹੈ, ਬਟ ਆਪਣੀ ਜਾਨ ਨੂੰ ਖਤਰੇ 'ਚ ਨਾ ਪਾਉਣ। ਹੁਣ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਦੇਖਦੇ ਹਾਂ 2 ਫੁੱਟ ਤੋਂ ਪਾਣੀ ਤਕਰੀਬਨ 7 ਫੁੱਟ ਤੇ ਆ ਗਿਆ, ਬਟ ਹਜੇ ਵੀ ਇਹਨਾਂ ਘਰਾਂ ਦੇ ਵਿੱਚ ਲੋਕ ਐਸੇ ਨੇ ਜਿਹੜੇ ਡਟੇ ਪਏ ਨੇ ਕਿ ਨਹੀਂ, ਅਸੀਂ ਸਾਡਾ ਸਮਾਨ ਇੱਥੋਂ ਚੋਰੀ ਨਾ ਹੋ ਜਾਏ, ਸਾਡੇ ਸਮਾਨ ਦਾ ਨੁਕਸਾਨ ਨਾ ਹੋ ਜਾਏ, ਅਸੀਂ ਬਾਹਰ ਨਹੀਂ ਜਾਣਾ। ਇਹਨਾਂ ਸਾਰਿਆਂ ਨੂੰ ਮੈਂ ਤੇ ਡੀਸੀ ਸਾਹਿਬ ਅਪੀਲ ਕਰਦੇ ਆ ਕਿ ਇਹ ਜ਼ਰੂਰ ਬਾਹਰ ਆਉਣ, ਸਾਨੂੰ ਫੋਨ ਕਰਨ ਸਾਡੇ ਨੰਬਰਸ ਤੇ, ਜਿੱਥੇ ਲੋੜ ਹੋਏਗੀ ਅਸੀਂ ਇਹਨਾਂ ਨੂੰ ਪਹੁੰਚ ਕੇ ਖੁਦ ਇਹਨਾਂ ਨੂੰ ਬਾਹਰ ਕੱਢਾਂਗੇ। ਅਸੀਂ ਇਸ ਵੇਲੇ ਮੰਡਾਲਾ ਪਿੰਡ ਹੈਗਾ ਇਹ ਸ਼ਾਹਕੋਟ ਸਬ ਡਿਵੀਜ਼ਨ ਦਾ। ਅਨਫੋਰਚੂਨੇਟਲੀ ਇੱਥੇ ਪਿਛਲੇ ਪਾਸੇ ਸਤਲੁਜ ਦਾ ਬੰਨ੍ਹ ਟੁੱਟਣ ਕਰਕੇ ਬੜਾ ਭਾਰੀ ਹੜ੍ਹ ਆ ਗਿਆ ਤੇ ਮੈਂ ਤੇ ਐਸਐਸਪੀ ਸਾਹਿਬ ਤੇ ਐਸਡੀਆਰਐਫ ਦੀ ਜਿਹੜੀ ਟੀਮ ਹੈਗੀ ਹੈ, ਐਸਡੀਆਰਐਫ ਦੇ ਜਵਾਨ ਕੱਲ੍ਹ ਤੋਂ ਕਾਫੀ ਅੱਛਾ ਕੰਮ ਕਰ ਰਹੇ। ਅਸੀਂ ਜਾ ਕੇ ਪਿੱਛੇ ਜਿਹੜੇ ਘਰ ਹੜ੍ਹ 'ਚ ਪ੍ਰਭਾਵਿਤ ਹੈਗੇ ਆ, ਇਕੱਲੇ ਨੂੰ ਜਾ ਕੇ ਪਰਸੂਏਟ ਕੀਤਾ। ਉਹਨਾਂ 'ਚੋਂ ਜਿਹੜੇ ਲੋਕ ਮੰਨੇ, ਜਿਨ੍ਹਾਂ 'ਚ ਕਿ 3 ਔਰਤਾਂ, 1 ਬੱਚਾ ਔਰ 2 ਨੌਜਵਾਨ ਜਿਹੜੇ ਸੀਗੇ, ਉਹਨਾਂ ਨੂੰ ਅਸੀਂ ਬਾਹਰ ਕੱਢ ਕੇ ਲੈ ਕੇ ਆਏ ਹਾਂ। ਪਰ ਬਹੁਤ ਸਾਰੇ ਲੋਕ ਅਜੇ ਵੀ ਸਮਾਨ ਦੇ ਲਾਲਚ ਦੇ ਵਿੱਚ ਛੱਤਾਂ ਤੇ ਬੈਠੇ ਆ, ਉਹਨਾਂ ਨੂੰ ਵੀ ਅਸੀਂ ਰਿਕੁਐਸਟ ਕੀਤੀ ਹੈ, ਔਰ ਬਹੁਤ ਲੋਕ ਅਜੇ ਮੰਨੇ ਨਹੀਂ। ਪਰ ਜਿੱਥੇ ਜ਼ਿਆਦਾ ਪਾਣੀ ਹੈ ਅਸੀਂ ਹੁਣ ਉਸ ਖੇਤਰ ਵੱਲ ਨੂੰ ਜਾ ਰਹੇ ਹਾਂ। ਸਾਡੀ ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਆਰਮੀ ਔਰ ਐਨਡੀਆਰਐਫ ਔਰ ਐਸਡੀਆਰਐਫ ਜਿੱਥੇ ਵੀ ਇਹਨਾਂ ਨੂੰ ਬਾਹਰ ਕੱਢ ਰਹੀਆਂ ਨੇ, ਸੇਫ ਏਰੀਆ ਵੱਲ ਨੂੰ ਮੂਵ ਕਰਨ। ਉੱਥੇ ਸਾਡੇ ਕੈਂਪਸ ਲੱਗੇ ਹੋਏ ਨੇ। ਲੋਕ ਅਜਿਹੇ ਅਧਿਕਾਰੀਆਂ ਦੀ ਪੂਰੀ ਵਾਹਵਾਹੀ ਕਰ ਰਹੇ ਹਨ। ਚਾਕਰ ਤੋਂ ਰੋਜ਼ਾਨਾ ਨਿਊਜ਼ 24 ਲਈ ਅਨਮੋਲ ਚਾਹਲ ਤੇ ਸੋਨੂ ਚਾਹਲ ਦੀ ਰਿਪੋਰਟ।